सत श्री अकाल एबीपी साझा देख रहे दर्शकों का स्वागत है। मैं थोड़े नाल ज्योति लेके हाजिर हूं बुलेटिन पंजाब मेल। बीबी जगीर कौर नूं अकाली दल ने पार्टी तो बाहर दा राह विखा दिता है। कई दहाकियां पुराना इह नाता एसजीपीसी दीआं चोणां पिछे टुट गया। दरअसल बीबी जगीर कौर अड़े हुए सन कि एसजीपीसी प्रधान की चोण लड़के रहनगे, पर पार्टी ने उन्हां नूं उम्मीदवार नहीं बनाया। पार्टी चो मुअत्तल करके 48 घंटे का अल्टीमेटम दिता। जब अल्टीमेटम पूरा होया तो फिर एक होर मौका दिता, पर फिर भी जो बीबी जगीर कौर अपनी जिद ते अड़े रहे तो पार्टी ने तीजा मौका नहीं दिता अते बाहर दा राह विखा दिता। श्रोमणी अकाली दल दे इस फैसले अते बीबी जगीर कौर दे स्टैंड कारण एसजीपीसी प्रधान दी चोण रोचक हो गई है। श्रोमणी गुरुद्वारा प्रबंधक कमेटी दे प्रधान दी चोण लड़न लई बजिद बीबी जगीर कौर नूं पार्टी दे विचों बाहर कर दिता गया। पार्टी दी अनुशासनी कमेटी ने फैसला लिया, पलटवार बीबी जगीर कौर ने भी कीता है। बड़े सत्कारयोग सी ओह आके अपने दिल दी गल दसदे, अज आ जांदे भावें थोड़े सामने थोनू भी भा लैंदे, सगा बड़ा चंगा हुंदा खुल के सारियां गल्लां करदे जिन्नियां कोई सीगियां गल्लां एक दूजे दे मुंह ते हुंदियां। सो इह सारियां गल्लां असीं जिथों तक असीं जा सकदे सी असीं नहीं सी चाहुंदे कि साडे नाल जिन्हां ने इन्ना चिर कम कीता है कि पार्टी दे विच कोई इहो जी नौबत आवे जिहदे च कोई सानू किसे गल्लों कोई कवे कि इन्ने सीनियर बंदे नाल किसे किस्म दा कोई धक्का कीता गया। इस करके सारे मौके उन्हां नूं दित्ते आ, पर क्योंकि हुण अज 7 तरीक हो गई है, परसों ही चोण है, हुण साडे कोल कोई चारा ही नहीं हैगा वी कारवाई करन तों सिवाय साडे कोल कोई चारा नहीं हैगा। हुण सानूं जिहड़ी कारवाई उह करनी पैणी है ते सो कारवाई असीं जिहड़ी कमेटी बैठी है सारी मनतार सिंह बराड़ साडे नाल उहनां नाल गल साडी अज फोन ते हो गई है। कल ही उहनां ने समर्था जाहर करती सी कि कल मैथों शायद नहीं आया जाणा, उहनां दे कोई जरूरी उहनां दा कोई मैनेजर दी डैथ हो गई सी उहदे करके उह नहीं आ सके। सो अज जिहड़ा असीं फैसला कीता सारा जिहड़ा बैठ के कीता फैसला ਉਹ ਹੈ ਕਿ ਬੀਬੀ ਜੀ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ। ਪਾਰਟੀ ਦੇ ਵਿੱਚੋਂ ਉਹਨਾਂ ਦਾ ਜਿਹੜੀਆਂ ਸਵਾਵਾਂ ਉਹ ਸਾਰੀਆਂ ਮੁੱਢਲੀ ਮੈਂਬਰਸ਼ਿਪ ਤੇ ਉਹਨਾਂ ਨੂੰ ਖਾਰਜ ਕਰ ਦਿੱਤਾ ਗਿਆ। ਉਹਨਾਂ ਦੀਆਂ ਸਾਰੀਆਂ ਸਵਾਵਾਂ ਪਾਰਟੀ ਦੇ ਵਿੱਚੋਂ ਖਤਮ ਕਰਤੀਆਂ। ਅੱਜ ਤੋਂ ਬਾਅਦ ਪਾਰਟੀ ਦਾ ਬੀਬੀ ਜਗੀਰ ਕੌਰ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਉਹ ਸਾਡੇ ਮੈਂਬਰ ਨੇ ਨਾ ਉਹ ਅਕਾਲੀ ਦਲ ਦੇ ਵਿੱਚ ਨੇ, ਤੇ ਸਾਰੇ ਅਸੀਂ ਮੈਂਬਰਾਂ ਨੂੰ ਵੀ ਅਪੀਲ ਕਰਾਂਗੇ ਕਿ ਕਿਸੇ ਕਿਸਮ ਦੀ ਵੀ ਕੋਈ ਗੱਲਬਾਤ ਬੀਬੀ ਜੀ ਨਾਲ ਕਿਸੇ ਕਿਸਮ ਦੀ ਵੀ ਗੱਲਬਾਤ ਜਾਂ ਨੇੜਤਾ ਰੱਖਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਸਿਆਸੀ ਦੇ ਤੌਰ ਤੇ ਕੋਈ ਗੱਲ ਉਹਨਾਂ ਦੇ ਨਾਲ ਬਿਲਕੁਲ ਨਾ ਕਿਸੇ ਕਿਸਮ ਦੀ ਕੀਤੀ ਜਾਵੇ। ਉਹ ਪਾਰਟੀ ਦੇ ਹੁਣ ਆਪਣੇ ਮੈਂਬਰ ਨਹੀਂ ਰਹੇ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ। ਪਾਰਟੀ ਦੇ ਵੈਸੇ ਪਹਿਲਾਂ ਹੀ ਭੰਗ ਹੈ ਤੇ ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਵੈਸੇ ਕੱਢਿਆ ਹੋਵੇ ਤੇ ਮੈਨੂੰ ਕਿੱਥੋਂ ਕੱਢਣਗੇ। ਪੰਜਾਬ ਦੇ ਲੋਕਾਂ ਵਿੱਚ ਹੈ ਸ਼੍ਰੋਮਣੀ ਅਕਾਲੀ ਦਲ, ਦੇਸ਼ ਦੇ ਵੱਖ ਵੱਖ ਕੋਨਿਆਂ 'ਚ ਹੈ ਸ਼੍ਰੋਮਣੀ ਅਕਾਲੀ ਦਲ, ਦੁਨੀਆਂ ਦੇ ਹਰ ਕੋਨੇ 'ਚ ਵਸਦਾ ਸ਼੍ਰੋਮਣੀ ਅਕਾਲੀ ਦਲ, ਸਿੱਖ ਸੰਗਤਾਂ ਵਿੱਚ ਵਸਦਾ ਜਾਂ ਗੁਰੂ ਨਾਨਕ ਨਾਮ ਲੇਵਾ ਸੰਗਤ ਵਿੱਚ ਵਸਦਾ ਸ਼੍ਰੋਮਣੀ ਅਕਾਲੀ ਦਲ। ਮੈਂ ਹਰ ਇੱਕ ਦੇ ਘਰ ਵਿੱਚ ਜਾ ਕੇ, ਹਰ ਇੱਕ ਦੇ ਪਰਿਵਾਰ ਜਾ ਕੇ ਜਿੱਥੇ ਦੁੱਖਾਂ ਸੁੱਖਾਂ ਸਾਂਝ ਪਾਉਣੀ ਹੈ ਉੱਥੇ ਹਰ ਇੱਕ ਦੇ ਨਾਲ ਬੇਨਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਾਂਗੀ। ਮਤ ਸੋਚੀਏ ਕਿ 2-3 ਵਿਅਕਤੀ ਬੈਠ ਕੇ ਕਿਸੇ ਨੂੰ ਪਾਰਟੀ ਵਿੱਚੋਂ ਕੱਢ ਸਕਦੇ ਹੈ। ਪਾਰਟੀ ਜਿਹੜੀ ਹੈ ਉਹ ਇੱਕ ਵਿਅਕਤੀ ਦੀ ਨਹੀਂ ਹੈ, ਪਾਰਟੀ ਦੇ ਸਾਰੇ ਰਲ ਕੇ ਪੰਜਾਬ ਵਾਸੀਆਂ ਦੀ ਜਾਂ ਦੇਸ਼ ਵਾਸੀਆਂ ਦੀ ਜਿਹੜੇ ਕਿ ਅਕਾਲ ਪੁਰਖ ਦੀ ਫੌਜ ਕਹਾਉਂਦੇ ਹੈ ਇਹ ਉਹਨਾਂ ਦੀ ਰਲ ਕੇ ਬਣਦੀ ਹੈ। ਇਹ ਮੈਂ ਸਮਝਦੀ ਹਾਂ ਕਿ ਇਹ ਤੇ ਇਹਨਾਂ ਨੇ ਸਿਰਫ ਇੱਕ ਜਿਹਦਾ ਥ੍ਰੈਟ ਹੁੰਦਾ, ਇੱਕ ਪ੍ਰੈਸ਼ਰ ਹੁੰਦਾ, ਇੱਕ ਮੈਂਬਰਾਂ ਨੂੰ ਡਰਾਉਣ ਦਾ ਇੱਕ ਕਾਰਨ ਹੁੰਦਾ, ਪਰ ਮੈਂ ਇਹ ਸਮਝਦੀ ਹਾਂ ਕਿ ਇਹ ਇਹਨਾਂ ਦੇ ਕੰਮ ਨਹੀਂ ਆਏਗਾ। ਇਹ ਬੁਖਲਾ ਗਏ ਨੇ ਤਾਂ ਜੋ ਅਸੀਂ ਡਰਾ ਕੇ ਧਮਕਾ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਉਹ ਜਿਹੜੀ ਪੋਸਟ ਹੈ ਪਦਵੀ ਹੈ ਮੁੱਖ ਸੇਵਾਦਾਰ ਦੀ ਉਹ ਅਸੀਂ ਹਥਿਆ ਸਕਾਂਗੇ, ਉਹ ਇਹਨਾਂ ਦੇ ਹੁਣ ਵਸ ਚ ਨਹੀਂ ਜਾਣਾ। श्रोमणी अकाली दल ने एक बार फिर इल्जाम लाया कि बीबी जगीर कौर दे इशारे ते बीजेपी लीडर श्रोमणी कमेटी मेंबरां नाल संपर्क कर रहे ने। बीबी जगीर कौर दे पक्ष दे विच भुगतन दे लई कहा गया। हुण एक असी स्टिंग कीता है, साडे कोले होर भी हैगे है, पर एक अहम स्टिंग है जिहड़ा ਉਹ ਹੈ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ, ਸ਼ਾਇਦ ਤੁਸੀਂ ਵੀ ਨਾਂ ਸੁਣਿਆ ਹੋਣਾ ਆ, ਵੱਡਾ ਨਾਂ ਆ ਪ੍ਰੋਫੈਸਰ ਸਰਚਾਂਦ ਸਿੰਘ ਖਿਆਲਾ, ਉਹ ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਨੇ ਔਰ ਉਹ ਪਿਛਲੇ ਦਿਨਾਂ ਤੋਂ ਲਗਾਤਾਰ ਮੈਂਬਰਾਂ ਨਾਲ ਸੰਪਰਕ ਕਰ ਰਹੇ ਨੇ। ਭਾਰਤੀ ਜਨਤਾ ਪਾਰਟੀ ਦੇ ਉੱਚ ਜਿਹੜੇ ਹੈਗੇ ਨੇ ਆਗੂ ਉਹਨਾਂ ਦੇ ਨਾਲ ਗੱਲ ਕਰਵਾ ਰਹੇ ਨੇ ਔਰ ਉਹਦੇ ਚ ਫਿਰ ਕੀ ਹੈ ਕਿ ਗੱਲ ਕਰਾਉਂਦੇ ਨੇ ਜਦੋਂ ਜਾ ਕੇ ਆਪਦੇ ਨੰਬਰ ਤੋਂ ਕਿਆ ਗੱਲ ਕਰੋ ਜੀ। ਹੁਣ ਕੀ ਹੋਇਆ ਕਿ ਸਾਡੇ ਇੱਕ ਮੈਂਬਰ ਨੇ ਬੜੇ ਸਤਿਕਾਰਤ ਨੇ, ਉਹ ਐਸਜੀਪੀਸੀ ਦੇ ਅਹੁਦੇਦਾਰ ਵੀ ਰਹੇ ਨੇ, ਸਰਦਾਰ ਸੁਰਜੀਤ ਸਿੰਘ ਭਿੱਟੇਵਿੰਡ।
ਉਹਨਾਂ ਨਾਲ ਵੀ ਸੰਪਰਕ ਕੀਤਾ ਗਿਆ ਪ੍ਰੋਫੈਸਰ ਸਰਚਾਨ ਸਿੰਘ ਵੱਲੋਂ। ਫਿਰ ਉਹਨਾਂ ਨੇ ਕੱਲ 6 ਤਰੀਕ ਨੂੰ ਸਵੇਰੇ 9:15 ਵਜੇ ਆਪਦੇ ਮੋਬਾਈਲ ਨੰਬਰ 9876900094 ਤੇ 90094 ਤੇ 94 ਤੋਂ ਫੋਨ ਕੀਤਾ। ਪ੍ਰੋਫੈਸਰ ਸਰਚਾਨ ਸਿੰਘ ਦੇ ਪਰਸਨਲ ਨੰਬਰ ਤੇ 97813-55522 ਤੇ ਉਹਦੇ ਵਿੱਚ ਜਿਹੜੇ ਬੜੇ ਤਰੀਕੇ ਦੇ ਨਾਲ ਸਰਦਾਰ ਸੁਰਜੀਤ ਸਿੰਘ ਭੇਟੇਵੱਡ ਹੋਰਾਂ ਵੱਲੋਂ ਜੋ ਗੱਲਬਾਤ ਕੀਤੀ ਗਈ ਤੇ ਅਗਲੇ ਬੰਨੇ ਜੋ ਜਵਾਬ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਸਰਦਾਰ ਇਕਬਾਲ ਸਿੰਘ ਲਾਲਪੁਰਾ ਹੋਰਾਂ ਦਾ ਵੀ ਜ਼ਿਕਰ ਕੀਤਾ ਔਰ ਉਹਨਾਂ ਦੀ ਮਨਸ਼ਾ ਜ਼ਾਹਰ ਕੀਤੀ ਔਰ ਉਹਨਾਂ ਨੇ ਮਿਲਾਉਣ ਦੀਆਂ ਗੱਲਾਂ ਕੀਤੀਆਂ। ਸਰਦਾਰ ਸੁਰਜੀਤ ਸਿੰਘ ਭੇਟੇਵੱਡ ਨੇ ਪੈਸੇ ਦੀ ਗੱਲ ਕੀਤੀ, ਉਹਨਾਂ ਕਿਹਾ ਕਿ ਪੈਸੇ ਦਾ ਫਿਕਰ ਨਾ ਕਰੋ। ਇਹ ਕਿਸੇ ਵਿਅਕਤੀ ਨੂੰ ਤੁਸੀਂ ਨਾ ਕੋਈ ਤੁਹਾਡੇ ਕੋਲ ਮੇਰੇ ਖਿਲਾਫ ਦੋਸ਼ ਆਇਆ, ਨਾ ਕੋਈ ਸ਼ਿਕਾਇਤ ਆਈ, ਨਾ ਮੈਂ ਕਿਸੇ ਦੇ ਖਿਲਾਫ਼ ਕੋਈ ਪ੍ਰਚਾਰ ਕੀਤਾ। ਬਿਨਾਂ ਕੈਂਡੀਡੇਟ ਦੇ ਐਲਾਨ ਤੋਂ ਇਹ ਗੱਲ ਕਹਿ ਦਿਓ ਕਿ ਤੁਸੀਂ ਉਹਦੀ ਵਿਰੋਧ ਤਾਂ ਕੀਤੀ ਹੈ, ਮੈਂ ਸਮਝਦੀ ਹਾਂ ਕਿ ਇਹ ਇਹਨਾਂ ਨੂੰ ਕੋਈ ਹੱਕ ਨਹੀਂ। ਸ਼੍ਰੋਮਣੀ ਅਕਾਲੀ ਦਲ ਨੇ SGPC ਪ੍ਰਧਾਨ ਦੀ ਚੋਣ ਲਈ ਹਰਜਿੰਦਰ ਸਿੰਘ ਧਾਮੀ ਨੂੰ ਆਪਣਾ ਉਮੀਦਵਾਰ ਬਣਾਇਆ। ਧਾਮੀ ਸ਼੍ਰੋਮਣੀ ਕਮੇਟੀ ਦੇ ਮੌਜੂਦਾ ਪ੍ਰਧਾਨ ਵੀ ਨੇ। ਸ਼੍ਰੋਮਣੀ ਅਕਾਲੀ ਦਲ ਨੇ ਲੀ ਤੋਂ ਹਟ ਕੇ ਇਸ ਵਾਰ ਕਦਮ ਚੁੱਕਿਆ। ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਵਾਲੇ ਦਿਨ ਹੀ ਜਨਰਲ ਇਜਲਾਸ ਦੌਰਾਨ ਪਾਰਟੀ ਉਮੀਦਵਾਰਾਂ ਦਾ ਐਲਾਨ ਕੀਤਾ ਜਾਂਦਾ ਸੀ। ਪਾਰਟੀ ਵੱਲੋਂ ਇਸ ਬਾਬਤ ਲਿਫਾਫੇ ਦੇ ਵਿੱਚ ਪ੍ਰਧਾਨ ਸਮੇਤ ਹੋਰ ਅਹੁਦੇਦਾਰਾਂ ਦੀ ਸੂਚੀ ਭੇਜੀ ਜਾਂਦੀ ਸੀ। ਇਸ ਲਿਸਟ ਦਾ ਮੌਕੇ ਤੇ ਹੀ ਐਲਾਨ ਹੁੰਦਾ ਸੀ, ਪਰ ਇਸ ਵਾਰ ਜਗੀਰ ਕੌਰ ਨਾਲ ਚੱਲ ਰਹੀ ਖਿੱਚੋਤਾਣ ਦੌਰਾਨ ਪਹਿਲੀ ਦਫ਼ਾ ਪਾਰਟੀ ਨੇ ਉਮੀਦਵਾਰ ਦਾ ਐਲਾਨ ਕੀਤਾ। ਇੱਥੇ ਰੁਕਾਂਗੇ ਇੱਕ ਬ੍ਰੇਕ ਦੇ ਲਈ। ਬ੍ਰੇਕ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕਿ ਅੰਮ੍ਰਿਤਸਰ ਦੇ ਵਿੱਚ ਮੈਰਿਜ ਪੈਲੇਸ ਦੇ ਵਿੱਚ ਹੋਈ ਫਾਇਰਿੰਗ ਮਾਮਲੇ ਦੇ ਵਿੱਚ NRI ਪਰਿਵਾਰ ਨੇ ਹੁਣ ਪੁਲਿਸ ਤੇ ਕੀ ਇਲਜ਼ਾਮ ਲਗਾਏ ਨੇ। ਅੰਮ੍ਰਿਤਸਰ ਦੇ ਮੈਰਿਜ ਪੈਲੇਸ ਦੇ ਵਿੱਚ ਹੋਈ ਫਾਇਰਿੰਗ ਮਾਮਲੇ ਦੇ ਵਿੱਚ ਹੁਣ NRI ਪਰਿਵਾਰ ਨੇ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਨੇ। ਇਲਜ਼ਾਮ ਲਾਇਆ ਕਿ ਪੁਲਿਸ ਮੁਲਜ਼ਮਾਂ ਦੇ ਖਿਲਾਫ਼ ਕਾਰਵਾਈ ਕਰਨ ਦੀ ਥਾਂ ਤੇ ਉਲਟਾ ਉਹਨਾਂ ਨੂੰ ਹੀ ਪਰੇਸ਼ਾਨ ਕਰ ਰਹੀ ਹੈ, ਨਾਲ ਹੀ ਕਾਨੂੰਨ ਵਿਵਸਥਾ ਦੇ ਮੁੱਦੇ ਤੇ ਵੀ ਮਾਨ ਸਰਕਾਰ ਨੂੰ ਜੰਮ ਕੇ ਘੇਰਿਆ। ਇੱਥੇ ਕੋਈ ਲਾਅ ਐਂਡ ਆਰਡਰ ਨਹੀਂ ਹੈਗਾ। ਸਾਡੀ ਗਾਰੰਟੀ ਤੇ 60-70 ਬੰਦੇ ਆਉਂਦੇ ਆ ਇੱਥੇ ਵਿਆਹ ਇੰਜੋਏ ਕਰਨ। ਦਿਸ ਇਜ਼ ਵਾਟ ਯੂ ਗੈਟ, ਬੁਲੇਟਸ। ਸਾਰੇ NRI ਵੀਰਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਅੱਗੇ ਤੋਂ ਅਵਲ ਤੇ ਇੱਥੇ ਆਇਓ ਨਾ ਜੀ। ਮੇਰਾ ਵੀਰ ਬੇਨਤੀ, ਜੋ ਸਾਡੇ ਨਾਲ ਹੋਇਆ ਤੁਹਾਡੇ ਨਾਲ ਵੀ ਇਹੋ ਕੁਛ ਹੋਣਾ ਜੀ। ਇਹ ਸਵਾਲ ਅੰਮ੍ਰਿਤਸਰ ਦੇ NRI ਪਰਿਵਾਰ ਨੇ ਚੁੱਕੇ ਨੇ, ਜਿਨ੍ਹਾਂ ਵੱਲੋਂ ਕਰਵਾਏ ਵਿਆਹ ਸਮਾਗਮ ਚ ਸਰਿਆਮ ਫਾਇਰਿੰਗ ਹੋਈ। ਪਹਿਲਾਂ ਤਸਵੀਰਾਂ ਵੇਖ ਲਓ। ਇਹ ਤਸਵੀਰ 4 ਨਵੰਬਰ ਦੀ ਹੈ। ਸ਼ੁੱਕਰਵਾਰ ਦੀ ਰਾਤ ਅਚਾਨਕ ਮੈਰਿਜ ਪੈਲੇਸ ਚ ਚੱਲ ਰਹੀ ਰਿਸੈਪਸ਼ਨ ਪਾਰਟੀ ਦੇ ਵਿੱਚ ਕੁਝ ਲੋਕ ਦਾਖਲ ਹੋਏ ਅਤੇ ਤਾਬੜ ਤੋੜ ਫਾਇਰਿੰਗ ਕਰ ਦਿੱਤੀ, ਅਤੇ ਹੁਣ 3 ਦਿਨ ਬਾਅਦ ਇਸ ਪਰਿਵਾਰ ਨੇ ਮੀਡੀਆ ਸਾਹਮਣੇ ਆ ਕੇ ਪੁਲਿਸ ਤੇ ਸਰਕਾਰ ਦੇ ਖਿਲਾਫ ਗੁੱਸਾ ਕੱਢਿਆ। ਨਾ ਸਿਰਫ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ, ਬਲਕਿ ਸੂਬੇ ਦੀ ਕਾਨੂੰਨ ਵਿਵਸਥਾ ਨੂੰ ਵੀ ਸਵਾਲਾਂ ਦੇ ਘੇਰੇ ਚ ਖੜਾ ਕਰ ਦਿੱਤਾ ਹੈ। 50-60 ਬੰਦੇ ਹਥਿਆਰਾਂ ਦੇ ਨਾਲ ਲੈਂਸ ਹੋ ਗਏ, ਉਹਨਾਂ ਕੋਲ ਪਿਸਟਲ ਸੀਗੇ, ਦਾਤਰ ਸੀਗੇ, ਹਰ ਚੀਜ਼ ਉਹਦੀ ਵੀਡੀਓਜ਼ ਹੈਗੀਆਂ, ਤਾਂ ਆਉਂਦਿਆਂ ਉਹਨਾਂ ਨੇ ਫਾਇਰਿੰਗ ਕਰਤੀ। ਮੇਰਾ ਇਹ ਹੈ ਵੀ ਭਗਵੰਤ ਮਾਨ ਸਰਕਾਰ, DGP ਸਾਹਿਬ, ਕਮਿਸ਼ਨਰ ਸਾਹਿਬ, ਜੋ ਵੀ ਆ, ਮੈਨੂੰ ਪਹਿਲਾਂ ਤਾਂ ਇਹ ਦੱਸਣ ਵੀ ਜਿਹੜਾ ਅਸੀਂ ਕੰਮ ਕੀਤਾ ਉੱਥੇ, ਵੀ ਸ਼ਰਾਬ ਲੈ ਕੇ ਆਪਾਂ ਸਾਰਾ ਪੇਪਰ ਵਰਕ ਜੋ ਵੀ ਆ ਉਹ ਮੈਨੂੰ ਦੱਸਣ ਵੀ ਇੱਕ ਮੇਰਾ ਵੀ ਉਹ ਇਲੀਗਲ ਆ, ਕਿਤੇ ਜੇ ਇਲੀਗਲ ਆ ਉਹਦੇ 'ਚ ਇਹ ਸ਼ਰਾਬ ਦੇ ਠੇਕੇਦਾਰ ਕਰਨ ਵੀ ਆਪਾਂ ਆਣ ਕੇ ਤੇ ਹੁੱਲੜਬਾਜ਼ੀ ਕਰਕੇ ਤੇ ਚੰਗੇ ਭਲੇ ਪਰਿਵਾਰ ਦਾ ਨੁਕਸਾਨ ਕਰਾਂਗੇ। ਭਗਵੰਤ ਮਾਨ ਸਰਕਾਰ ਨੂੰ, ਪੰਜਾਬ ਪੁਲਿਸ ਨੂੰ, ਸਾਰਿਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਜੀ, ਸਾਡੇ ਪਰਿਵਾਰ ਨੂੰ ਕਿਸੇ ਨੂੰ ਕੁਛ ਹੋ ਗਿਆ, ਅੱਜ ਭਗਵੰਤ ਮਾਨ ਸਰਕਾਰ ਇਹ ਗੁੰਡਾ ਰਾਜ ਜਿਹੜੇ ਵੀ ਆ, ਜੈਂਤੀਪੁਰੀਏ ਜੋ ਵੀ ਆ, ਜਿਨ੍ਹਾਂ ਦੇ ਠੇਕੇ ਆ ਸਾਰੇ ਹੀ, ਪੁਲਿਸ ਇਹ ਸਾਰੀ ਜ਼ਿੰਮੇਵਾਰ ਹੋਊਗੀ। ਪਰਿਵਾਰ ਤਾਂ ਇੰਨਾ ਨਾਰਾਜ਼ ਹੈ ਕਿ ਮੁੜ ਤੋਂ ਪੰਜਾਬ ਆਉਣ ਤੋਂ ਹੀ ਤੌਬਾ ਕਰ ਦਿੱਤੀ ਹੈ, ਅਤੇ ਨਾਲ ਹੀ NRIs ਨੂੰ ਵੀ ਪੰਜਾਬ ਨਾ ਆਉਣ ਤੱਕ ਦੀ ਸਲਾਹ ਦੇ ਦਿੱਤੀ। ਸਾਰੇ NRI ਵੀਰਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਅੱਗੇ ਤੋਂ ਅਵਲ ਤੇ ਇੱਥੇ ਆਇਓ ਨਾ ਜੀ। ਮੇਰਾ ਵੀਰ ਬੇਨਤੀ, ਜੋ ਸਾਡੇ ਨਾਲ ਹੋਇਆ ਤੁਹਾਡੇ ਨਾਲ ਵੀ ਇਹੋ ਕੁਛ ਹੋਣਾ ਜੇ, ਇੱਥੇ ਨਾ ਵੜਿਓ।
परिवार ने इल्जाम लाया कि पुलिस मुलजम खिलाफ कार्रवाई करने की था, उल्टा उन्होंने ही परेशान कर रही है। कानून व्यवस्था के मुद्दे से भी मान सरकार से सवाल उठाए। ਅਸੀਂ ਸੁਣਦੇ ਸੀਗੇ ਕਿ ਐਵਰੀਥਿੰਗ ਇਜ਼ ਗੈਟਿੰਗ ਨਾਰਮਲ, ਸਾਰਾ ਕੁਝ ਠੀਕ ਆ, ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਆਓ, ਤੁਸੀਂ ਇੱਥੇ ਇਨਵੈਸਟ ਕਰੋ। ਆਲ ਬੁਲਸ਼ਿਟ, ਕੁਛ ਨਹੀਂ ਜੇ ਹੈਗਾ ਇੱਥੇ। ਮਾਈ ਕਿਡਸ ਆਰ ਨੈਵਰ ਕਮਿੰਗ ਬੈਕ ਟੂ ਦਿਸ ਕੰਟਰੀ, ਦੈਟਸ ਫੋਰ ਸ਼ੋਰ। ਆਲ ਮੇਕ ਸ਼ੋਰ ਦੇ ਨੈਵਰ ਕਮ ਬੈਕ। ਇੱਥੇ ਕੋਈ ਲਾਅ ਐਂਡ ਆਰਡਰ ਨਹੀਂ ਹੈਗਾ। ਡਿਸਅਪੁਆਇੰਟਡ ਕਿ ਤੁਸੀਂ ਆਪਣੇ ਬੱਚੇ ਦਾ ਵਿਆਹ ਕਰਨ ਆਏ ਆ, ਤੁਸੀਂ ਬਹੁਤ ਕੁਝ ਸੋਚਦੇ ਹੋ। ਇਟ ਟੁੱਕ ਮੀ 1.5 ਈਅਰ ਸਾਰੀ ਪਲੈਨਿੰਗ ਕਰਨ ਨੂੰ, ਸਾਰਾ ਕੁਝ ਕਰਨ ਨੂੰ ਕਿ ਅਸੀਂ ਇੰਡੀਆ ਜਾਣਾ ਹੈ। 67 ਸਾਡੀ ਗਾਰੰਟੀ ਦੇ 60-70 ਬੰਦੇ ਆਉਂਦੇ ਆ ਇੱਥੇ ਵਿਆਹ ਇੰਜੋਏ ਕਰਨ। ਦਿਸ ਇਜ਼ ਵਾਟ ਯੂ ਗੈਟ ਬੁਲੇਟ। ਇਹ ਵਾਰਦਾਤ ਉਸੇ ਦਿਨ ਵਾਪਰੀ ਸੀ ਜਦੋਂ ਦਿਨ ਦਿਹਾੜੇ ਸ਼ਿਵ ਸੈਨਾ ਲੀਡਰ ਸੁਧੀਰ ਸੂਰੀ ਦਾ ਕਤਲ ਕਰ ਦਿੱਤਾ ਗਿਆ ਸੀ ਅਤੇ ਰਾਤ ਕਰੀਬ 9:30 ਇਸ ਮੈਰਿਜ ਪੈਲੇਸ 'ਚ ਤਾਬੜਤੋੜ ਗੋਲੀਆਂ ਚੱਲਦੀਆਂ ਸਨ। ਜਿਸ ਸਮੇਂ ਵਾਰਦਾਤ ਵਾਪਰੀ ਸੀ, ਪੰਜਾਬ ਦੇ DGP ਅੰਮ੍ਰਿਤਸਰ ਵਿੱਚ ਹੀ ਮੌਜੂਦ ਸਨ। ਹੁਣ ਸਵਾਲ ਤਾਂ ਜ਼ਰੂਰ ਉੱਠੇਗਾ ਕਿ ਕੀ ਐਕਸਾਈਜ਼ ਵਿਭਾਗ ਦਾ ਕੰਮ ਹੁਣ ਸਰਕਾਰ ਨੇ ਠੇਕੇਦਾਰਾਂ ਦੇ ਗੁੰਡਿਆਂ ਨੂੰ ਸੌਂਪ ਦਿੱਤਾ ਹੈ। ਐਕਸਾਈਜ਼ ਵਾਲੇ ਵਿਆਹ 'ਚ ਸ਼ਰਾਬ ਦਾ ਸਟਾਕ ਕਿਉਂ ਨਹੀਂ ਚੈੱਕ ਕਰਦੇ? ਸਰਕਾਰ ਨੇ ਚੈਕਿੰਗ ਪਰਮਿਟ ਕੀ ਠੇਕੇਦਾਰਾਂ ਦੇ ਗੁੰਡਿਆਂ ਨੂੰ ਦੇ ਦਿੱਤੇ ਨੇ? ਗੁੰਡਾਗਰਦੀ ਦੇ ਲਈ ਪੁਲਿਸ ਸ਼ਰਾਬ ਠੇਕੇਦਾਰ ਤੇ ਕੇਸ ਦਰਜ ਕਿਉਂ ਨਹੀਂ ਕਰਦੀ? ਹਾਲਾਂਕਿ ਹੁਣ ਮਾਨ ਸਰਕਾਰ ਦੇ ਮੰਤਰੀ NRIs ਨੂੰ ਭਰੋਸਾ ਦਿੰਦੇ ਨਜ਼ਰ ਆ ਰਹੇ ਨੇ ਕਿ ਸੂਬੇ 'ਚ ਸਭ ਠੀਕ ਹੈ। ਬੜਾ ਸਟ੍ਰਿਕਟ ਐਕਸ਼ਨ ਲਿਆ ਔਰ ਪੁਲਿਸ ਨੂੰ ਬਿਲਕੁਲ ਕਹਿਤਾ ਲਿਆਜ ਨਹੀਂ ਕਿਸੇ ਦਾ ਕਰਨਾ। ਜਿਹੜਾ ਬੰਦਾ ਉਹਨੂੰ ਫੜ ਕੇ ਉਹ ਤੇ ਚੰਗਾ ਮੋਟਾ ਵੱਡਾ ਬੱਚਾ ਕਰੋ। ਅਸੀਂ ਤਿੰਨੋਂ ਜਾਣੇ ਜਾਵਾਂਗੇ, ਜਾ ਕੇ ਜਿਹੜੀ ਫੈਮਿਲੀਜ਼ ਐਗਰੀਡ ਫੈਮਿਲੀਜ਼ ਉਹਨਾਂ ਕੋ ਅਸੀਂ ਉਹਨਾਂ ਨੂੰ ਮਿਲਾਂਗੇ ਵੀ। ਜਦੋਂ ਫੰਕਸ਼ਨ ਹੁੰਦੇ ਆ ਉਹਦੀ ਜ਼ਿੰਮੇਵਾਰੀ ਵਧੀਆ ਪੰਜਾਬ ਸਰਕਾਰ ਨਿਭਾਉਂਦੀ ਹੈ ਤੇ ਕਿੱਥੇ ਵੀ ਵਧੀਆ ਨਿਭਾਵਾਂ, ਕੋਈ ਚੱਕਰ ਨਹੀਂ। ਹਰ ਬੰਦੇ ਨੂੰ ਸੁਰੱਖਿਆ ਦਿੱਤੀ ਜਾਊਗੀ, ਕੱਲੇ VIP ਨੂੰ, ਆਮ ਬੰਦੇ ਨੂੰ ਵੀ ਇਹੀ ਸੁਰੱਖਿਆ ਦੇਵਾਂਗੇ। ਆਹ ਸਾਡੀ ਡਿਊਟੀ ਆ, ਆਮ ਬੰਦੇ ਦੀ ਸੁਰੱਖਿਆ ਕਰਨੀ ਪੰਜਾਬ ਸਰਕਾਰ ਦੀ ਡਿਊਟੀ ਹੈ। ਡਿਊਟੀ ਆ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜਾ ਉੱਥੇ ਲਾਅ ਐਂਡ ਆਰਡਰ ਜਿਹੜਾ ਉਹਨੂੰ ਠੀਕ ਰੱਖਣਾ। ਔਰ ਜੇ ਹੋਇਆ ਮਾੜੀ ਗੱਲ ਹੋਈ ਆ, ਪਰ ਅਸੀਂ ਅੱਗੇ ਇਦਾਂ ਦਾ ਪਲਾਨ ਕੀਤਾ ਕਿ ਕੋਈ ਵੀ ਮੁੜ ਇਦਾਂ ਦੀ ਘਟਨਾ ਨਾ ਹੋਵੇ। ਬੇਸ਼ੱਕ ਹੁਣ ਭਰੋਸਾ ਦਿੱਤਾ ਜਾ ਰਿਹਾ, ਪਰ ਇੱਕ ਤੋਂ ਬਾਅਦ ਇੱਕ ਸੂਬੇ 'ਚ ਵਾਪਰ ਰਹੀਆਂ ਅਜਿਹੀਆਂ ਵਾਰਦਾਤਾਂ ਡਰ ਦਾ ਮਾਹੌਲ ਪੈਦਾ ਕਰ ਰਹੀਆਂ, ਨਾ ਸਿਰਫ ਸੂਬੇ 'ਚ ਰਹਿੰਦੇ ਲੋਕਾਂ 'ਚ ਬਲਕਿ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ 'ਚ ਵੀ, ਜੋ ਖਾਸ ਮੌਕਿਆਂ ਤੇ ਹੀ ਪੰਜਾਬ ਦਾ ਰੁਖ ਕਰਦੇ ਨੇ। ਇੱਥੇ ਰੁਕਾਂਗੇ ਇੱਕ ਬ੍ਰੇਕ ਦੇ ਲਈ। ਬ੍ਰੇਕ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਤਰਨ ਤਾਰਨ ਫੇਕ ਐਨਕਾਊਂਟਰ ਮਾਮਲੇ ਦੇ ਵਿੱਚ ਮੋਹਾਲੀ ਦੀ ਸਪੈਸ਼ਲ CBI ਕੋਰਟ ਨੇ ਕੀ ਫੈਸਲਾ ਸੁਣਾਇਆ। ਪਰਿਵਾਰ ਨੇ ਹਾਲਾਂਕਿ ਫੈਸਲੇ ਤੇ ਸੰਤੁਸ਼ਟੀ ਜਤਾਈ ਹੈ, ਪਰ 29 ਸਾਲਾਂ ਦੀ ਦੇਰੀ ਤੇ ਨਾਰਾਜ਼ਗੀ ਵੀ ਜ਼ਾਹਰ ਕੀਤੀ। 29 ਸਾਲਾਂ ਬਾਅਦ ਤਰਨ ਤਾਰਨ ਦੇ ਫਰਜ਼ੀ ਐਨਕਾਊਂਟਰ ਮਾਮਲੇ 'ਚ ਇਨਸਾਫ ਹੋਇਆ। 1993 'ਚ ਐਨਕਾਊਂਟਰ ਦੌਰਾਨ ਮਾਰੇ ਗਏ ਇਸ ਸ਼ਖਸ ਨੂੰ ਆਖਿਰ ਇਨਸਾਫ ਮਿਲਿਆ। ਮੋਹਾਲੀ ਦੀ CBI ਕੋਰਟ ਨੇ ਹਰਬੰਸ ਸਿੰਘ ਦੇ ਐਨਕਾਊਂਟਰ ਮਾਮਲੇ 'ਚ ਦੋ ਸਾਬਕਾ ਪੁਲਿਸ ਮੁਲਾਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਤਤਕਾਲੀ SI ਸ਼ਮਸ਼ੇਰ ਸਿੰਘ ਅਤੇ ਤਤਕਾਲੀ ASI ਜਗਤਾਰ ਸਿੰਘ। ਲੰਮਾ ਸਮਾਂ ਇਹ ਕੇਸ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਅਤੇ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਸਟੇਅ ਰਹਿਣ ਦਾ ਕਰਕੇ 30 ਸਾਲ ਬਾਅਦ ਜਿਹੜਾ ਇਹ ਫੈਸਲਾ ਆਇਆ ਵਾ, ਇਹਦੇ ਵਿੱਚ ਦੋ ਜਿਹੜੇ ਪੁਲਿਸ ਮੁਲਾਜ਼ਮ ਸੀ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ, ਦੋਵਾਂ ਨੂੰ ਜਿਹੜੀ 302 ਦੇ ਵਿੱਚ ਦੋਵਾਂ ਨੂੰ ਉਮਰ ਕੈਦ ਅਤੇ 1,00,000 ਰੁਪਈਆ ਜੁਰਮਾਨਾ, 218 ਦੇ ਵਿੱਚ 2 ਸਾਲ ਸਜ਼ਾ ਅਤੇ 5,000 ਰੁਪਈਏ ਜਿਹੜਾ ਜੁਰਮਾਨਾ, ਜਿਹੜਾ ਜੁਰਮਾਨਾ ਨਾ ਅਦਾ ਕਰਨ ਦੀ ਸੂਰਤ ਦੇ ਵਿੱਚ 2 ਸਾਲ ਅਤੇ 2 ਮਹੀਨੇ ਦੀ ਜਿਹੜੀ ਸਜ਼ਾ ਵਾ ਉਹ ਸੁਣਾਈ ਗਈ ਆ। ਟ੍ਰਾਇਲ ਤਾਂ 4 ਪੁਲਿਸ ਮੁਲਾਜ਼ਮਾਂ ਖਿਲਾਫ ਚੱਲਿਆ ਸੀ, ਪਰ 2 ਦੀ ਟ੍ਰਾਇਲ ਦੌਰਾਨ ਹੀ ਮੌਤ ਹੋ ਗਈ। ਮੋਹਾਲੀ ਦੀ CBI ਕੋਰਟ ਨੇ ਕੁੱਲ 4 ਅਫਸਰਾਂ ਦੇ ਖਿਲਾਫ ਚਾਰਜਸ਼ੀਟ ਦਾਖਲ ਕੀਤੀ ਸੀ। ਇਹ ਚਾਰੇ ਉਸ ਸਮੇਂ ਤਰਨ ਤਾਰਨ ਦੇ ਸਦਰ ਥਾਣੇ 'ਚ ਤੈਨਾਤ ਸਨ। ਪੂਰਨ ਸਿੰਘ ਤਤਕਾਲੀ SHO ਜਿਨ੍ਹਾਂ ਦੀ ਟ੍ਰਾਇਲ ਦੌਰਾਨ ਮੌਤ ਹੋ ਗਈ, ਸ਼ਮਸ਼ੇਰ ਸਿੰਘ ਤਤਕਾਲੀ SI ਜਿਨ੍ਹਾਂ ਨੂੰ ਹੁਣ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਗਤਾਰ ਸਿੰਘ ਤਤਕਾਲੀ SI ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ, ਜਗਸੀਰ ਸਿੰਘ ਤਤਕਾਲੀ ASI ਜਿਨ੍ਹਾਂ ਦੀ ਟ੍ਰਾਇਲ ਦੌਰਾਨ ਮੌਤ ਹੋ ਚੁੱਕੀ ਹੈ। ਇਹ ਮਾਮਲਾ ਉਸ ਦੌਰ ਦਾ ਹੈ ਜਦੋਂ ਪੰਜਾਬ ਪੁਲਿਸ ਦੇ ਝੂਠੇ ਮੁਕਾਬਲਿਆਂ 'ਚ ਕਈ ਨੌਜਵਾਨਾਂ ਨੂੰ ਮਾਰਨ ਦੇ ਇਲਜ਼ਾਮ ਲੱਗੇ ਸਨ। ਤਰਨ ਤਾਰਨ ਦਾ ਇਹ ਮਾਮਲਾ ਵੀ ਮਨੁੱਖੀ ਅਧਿਕਾਰਾਂ ਦੇ ਕਾਰਕੁਨ ਜਸਵੰਤ ਸਿੰਘ ਖਾਲੜਾ ਵੱਲੋਂ ਉਜਾਗਰ ਕੀਤਾ ਗਿਆ, ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਮਾਮਲੇ ਦੀ ਜਾਂਚ CBI ਦੇ ਹਵਾਲੇ ਕੀਤੀ ਸੀ। 29 ਸਾਲਾਂ ਬਾਅਦ ਇਸ ਮਾਮਲੇ 'ਚ ਹੁਣ ਫੈਸਲਾ ਆਇਆ। ਇਨਸਾਫ 'ਚ ਹੋਈ ਦੇਰੀ ਤੇ ਪਰਿਵਾਰ ਨੇ ਨਾਰਾਜ਼ਗੀ ਜ਼ਾਹਰ ਕੀਤੀ ਹੈ।
साफ नहीं किया जा सकता। फिर भी असं सुपर अदालत का धन्यवाद करते हैं कि उन्हों की माता बन सिंह जी अज तो 3 साल पहल जी इंसाफ डी जी बेचारी सुरगवास हो गई तो मेरे पुत्र कातर क्यों सज़ा मिलेगी। तो एक नसीहत आ बाकी लोगों को भी कि कानून में जोड़ा वा अपने हाथ में लैके नजायज़ किसी को नहीं मारना चाहिए। जो कानून सज़ा दिता कोई दोषी ही नहीं सगा फिर भी उसने झूठा पुलिस मुकाबला बना के जो यह मामला 15 अप्रैल 1993 दा है। पुलिस एनकाउंटर दे विच दो लोग मारे गए सन। हरबंस सिंह सने एक होर शख्स दी मौत हुई सी। पिंडो बोके दा हरबंस सिंह उस समय पुलिस कस्टडी च सी। हरबंस नू हथियारां दी रिकवरी दे लई पुलिस प्रोडक्शन वारंट ते लियाई सी। तरनतारन दी पुलिस ने अतवादियां वल्लों हमले दा दावा कीता सी अते एनकाउंटर दौरान हरबंस अते एक अतवादी दी मौत दिखाई सी। हरबंस दे भरा दी शिकायत ते एनकाउंटर दी सीबीआई जांच हुई। सीबीआई जांच होई एनकाउंटर फर्जी पाया गया। 25 जनवरी 1999 नू पुलिस अफसरां दे खिलाफ केस दर्ज होया। 8 जनवरी 2002 नू 4 पुलिस अफसरां दे खिलाफ चार्जशीट दाखिल हुई। 13 दिसंबर 2002 नू 4 पुलिस अफसरां दे खिलाफ दोष तय हुए। 2006 तो लेके 2022 तक अदालती कार्रवाई च यह मामला लटकिया रहा सी अते हुन लंबी उड़ीक तो बाद आखिरकार हुन इस मामले दे विच फैसला आया है अते दोषियां नू उम्र कैद की सजा सुनाई गई है। इत्थे रुकांगे एक ब्रेक दे लई। ब्रेक दे पार भी खबरां दा सिलसिला जारी रहेगा।